चैनल दे उत्ते जी आया नूं तुहानूं सारिआं नूं एक बार फिर ते किताब मेरे हाथ विच अज फिर हैगी इक तां बड़ी शानदार किताब आ। इह तुहानूं पता है कि मैं तुहाडा कदी वी जां मेरा वक्त वी वक्त तां मेरा वी लगदा ही आ क्योंकि है ना वीडियो बनाउण नूं ते तुहाडा जे देखण नूं लगदा तां आप के तुहाडा वक्त वी जाया नहीं कीता कदी ते ना अपना करांगा। मेरा अपना वक्त जाया होऊगा तां फिर ही मैं तुहाडा कर सकदा पहिलां। सो ये किताब बड़ी शानदार किताब आ। होले महल्ले ते आ ही 4-5 दिन पहला ही असी गए आनंदपुर साहब गए है ना ते उत्थे केसगढ़ साहब नूं जदों मत्था टेकण जा रहे सी तख्त साहब नूं उहदे ठीक बाहर बाहरले पासे जिधरों संगत एंटर करदी आ उस पासे पुस्तकां दा स्टाल लगा होया सी इक्को इक। उत्थों मैं दो किताबां ले आया, दूजी भी तुहानूं दिखाऊंगा किताब अगली वीडियो च। पहली किताब जिहड़ी उत्थों मेरे सब तो वधिया मैनूं मिली मेरे मन नूं लगी ओह ही है मेरे हाथ च आई जिहड़ी किताब। इहदे पहलां दर्शन करो तुसीं किताब दा नाम हैगा साहित संजीवनी। बड़ा ये प्रसिद्ध हुई बड़ी किताब उदा जदों आई पिछे जे ये किताब देखी सी मैं उत्थे भी अमृतसर पुस्तक मेले ते भी उत्थे मैं लै नहीं सकिया। मैं होर किताबां काफ़ी लै चुका सी हिम्मत नहीं रही सी। हुण ये किताब जिद्दां ही नज़र पई मैं नाल ही चक लई। किताब साहित संजीवनी नाम इशारा करदा भी ये कोई इलाज पद्धति नाल संबंधित किताब बिल्कुल सही आ। नाम बहुत सोहना रख्या। लेखक है गया जंग बहादुर गोयल। हाँ जी जंग बहादुर गोयल IAS अधिकारी आ सेवा मुक्त पर साहित्य का शौक उन्होंने सीगा। उन्होंने साहित्य विच भी बहुत काम किया पंजाबी साहित्य दे विच बड़िया चोटी दीआं किताबां उन्होंने उन्हों का काम सारा पढ़ने वाला जिहड़ा कुछ काम उन्हों का मैं देखिया जिहड़े नावल क्लासिक नावल है पूरे विश्व साहित्य दे विच इह नहीं कि कल्ले इत्थों दे उन्होंने उन्होंने पंजाबियों के सामने लिआंदा आ है ना। जिन्हें भी सके उन्होंने सीरीज़ के कई भागों में छापिया वो सारा पुनर्लेखन जिन्होंने कहें वो किया उन्होंने उन्होंने सारे का जोड़े वाकई क्लासिक नावल आ जोड़े कभी पुराने होने वाले नहीं और जोड़े हर एक पढ़ने चाहिए और सदाबहार नावल आ। सो ये किताब में उन्होंने इदा द किताब की जी विधा आ जोड़ा यदा विशा वस्तु वो बड़ी कमाल है। मेरा ख्याल इदा की किताब पंजाबी शायद मैं जिन्नी पढ़िया जा मैनू जिनी कि जानकारी आ मैं नहीं देखी कोई किताब पहला ये वर्गी। ये ना कोई नावल आ ना कोई कहानी आ ना कविता आ ना एकांगी आ ना नाटक आ ना कुछ होर आ ना कोई आलोचना आ ना कोई वार्तक आ वक्री तरह की किताब आ जी। है कि ये हूँ ये थोड़ी मैं होर बहुत ज़्यादा ना तुहानू मतलब कि करा तरसावा मैं दसा ये की है। नाम कहिंदा साहित संजीवनी भाव कि साहित उन्होंने एक इलाज पद्धति दे वजो साहित नूं पेश किया। उन्होंने साहित नूं एक दवाई की तरह एक जिहनूं कहिंदे हुंदे आ जिदा एलोपैथी होम्योपैथी आ उन्होंने नाम दसिया कि चीज़ आ एक चल रही बड़े सालों तो बड़े सदियों तो अमरीका दे विच हौली हौली सारे पासे बिबलियोथरैपी इहनूं उन्होंने कहा। बिबलियोथरैपी आ कहिंदे इह जिहदे विच पुस्तकां दे नाल ही मतलब रोगियों का इलाज करन की कोशिश की जाती उन्हां दी मानसिकता नूं है ना जिदा डिप्रैशन दे शिकार खास कर जिहड़े मन दे नाल जुड़े हुए रोग आ ना जिहड़े मनोरोगी आ उन्हां दे कहिंदे पुस्तकां दे नाल कई थां ते मतलब कि बहुत साल पहला सदियां पहला यह चीज़ शुरू हो चुकी है इंसान ने जान लिया है कि पुस्तक किदां सहायक हो सकती एक मानसिक रोगी का इलाज करन दे विच और उन्होंने इस चीज़ को सिद्ध किया या इस चीज़ को प्रवान चढ़ाया इस थैरेपी को कि अपने निजी तजर्बे उन्होंने ये किए क्योंकि वो खुद कहिंदे मैं बड़ी इस तरह की बीमारी तो पीड़ित सीगा जिदा कि सारे पास जवाब हो गया कहिंदे मैनू मेरे शरीर के जर्रे जर्रे कहिंदे रोम रोम मतलब असह दर्द जिहड़ा रहिंदा सी दिन रात 24 घंटे वो कहिंदे हर पास जवाब हो गया तो किताबां ने सिर्फ मैनू मेरे माइंड नूं कन्वर्ट किया होर पासे है ना जिहड़ा मेरा ख्याल आ कहिंदे डाइवर्ट होया होर पासे तो उत्थों चमत्कार वापर गया एक वो सारा कुछ कहिंदे पिछे रह गया सिर्फ किताबां किताबां किताबां। उन्होंने दस्सिया किताबां की कुछ कर सकदियां फिर उन्होंने बड़ियां उदाहरणां लईआं इहदे विच बड़ी मेहनत की उन्होंने जी सचमुच खोज पढ़ के तुहानूं मान लो कि पढ़ के पता लग जूगा। किताब ये जरूर पढ़ियो ये ज़्यादा वड्डी भी किताब 168 पेज आ इहदे सारे और किताब के उत्ते जिहड़ी कीमत लिखी है वह भी तुहानूं मैं दस दिंदा जे मैनूं लभ पई तां लो 200 रुपए का मुल लिखिया इहदे उत्ते और सस्ते जी है मैनूं लगदा 150 रुपए तो भी घट जी मिल गई होनी उत्थों पुस्तक मेले चों जां उस स्टाल तों है ना बाहरों स्टाल तों पुस्तक मेले चलाउण तां किताब सस्ती मिल जांदी है बाकी नूं जां इकट्ठियां लाओ तुसीं जदों। उन्होंने बिच
ਵਿਦੇਸ਼ੀਆਂ ਦੀਆਂ ਉਦਾਹਰਨਾਂ ਬੋਲ ਦਿੱਤੀਆਂ, ਜਿੱਦਾਂ ਖਾਸ ਕਰਕੇ ਕਿ ਕਹਿੰਦੇ ਜਦੋਂ ਪਹਿਲੀ ਵਿਸ਼ਵ ਯੁੱਧ ਹੋਇਆ, ਵਰਲਡ ਵਾਰ ਪਹਿਲੀ ਹੋਈ, ਉਹਦੇ ਵੇਲੇ ਕਹਿੰਦੇ ਕੀ ਦਿੱਕਤ ਆਈ ਵੀ ਹਸਪਤਾਲ ਭਰੇ ਪਏ ਸੀ ਹਨਾ ਜ਼ਖਮੀਆਂ ਦੇ ਨਾਲ, ਸੈਨਿਕਾਂ ਦੇ ਨਾਲ ਜਾਂ ਆਮ ਲੋਕ ਜਿਹੜੇ ਜ਼ਖਮੀ ਹੋਏ, ਉਹਦੇ ਚ ਡਾਕਟਰ ਕਹਿੰਦੇ ਵੀ ਇਹ ਸਾਨੂੰ ਪਰੇਸ਼ਾਨੀ ਆ ਰਹੀ ਆ ਕਿ ਜਿਹੜੇ ਜ਼ਖਮੀ ਆ ਉਹ ਸਰੀਰ ਕਰਕੇ ਤਾਂ ਠੀਕ ਹੋ ਰਹੇ ਆ ਫਿਰ ਵੀ, ਪਰ ਉਹ ਜੰਗ ਦੇ ਹਾਲਾਤਾਂ ਨੇ ਉਹਨਾਂ ਨੂੰ ਮਨ ਤੋਂ ਇੰਨਾ ਮਤਲਬ ਕਿ ਜ਼ਖਮੀ ਕਰ ਦਿੱਤਾ ਹੈ ਮਾਨਸਿਕ ਤੌਰ ਤੇ, ਉਹ ਸਰੀਰ ਵੱਲੋਂ ਠੀਕ ਹੋ ਰਹੇ ਆ, ਉਹਨਾਂ ਦੇ ਜ਼ਖਮ ਭਰ ਰਹੇ ਆ, ਪਰ ਮਨ ਇੰਨਾ ਢਿੰਦੀ ਕਲਾ ਵਿੱਚ ਚਲਾ ਗਿਆ ਉਹਨਾਂ ਦਾ, ਮਨ ਮਾਨਸਿਕਤਾ ਇੰਨੀ ਥੱਲੇ ਜਾ ਚੁੱਕੀ ਆ, ਨੈਗੇਟਿਵਿਟੀ ਇੰਨੀ ਉਹਨਾਂ ਅੰਦਰ ਭਰ ਚੁੱਕੀ ਕਿ ਉਹਦਾ ਇਲਾਜ ਨਹੀਂ ਅਸੀਂ ਕਰ ਪਾ ਰਹੇ। ਫਿਰ ਇੱਕ ਲੇਖਕਾਂ ਨੇ ਉਸ ਵੇਲੇ ਲੋਕਾਂ ਨੂੰ ਆਵਾਜ਼ ਬੁਲੰਦ ਕੀਤੀ ਸੀ, ਇੰਗਲੈਂਡ ਦੀ ਇੱਕ ਲੇਖਕਾਂ ਨੇ, ਕਿ ਸਾਰੇ ਲੋਕ ਜ਼ਖਮੀਆਂ ਵਾਸਤੇ ਜਿੱਥੇ ਹੋਰ ਹੋਰ ਚੀਜ਼ਾਂ ਪ੍ਰੋਵਾਈਡ ਕਰਾ ਰਹੇ ਆ, ਤੁਸੀਂ ਦਾਨ ਕਰ ਰਹੇ ਆ ਕੱਪੜੇ ਦਵਾਈਆਂ ਸਾਰਾ ਕੁਛ, ਉਹ ਕਹਿੰਦੇ ਕਿਤਾਬਾਂ ਵੀ ਆਪਣੀਆਂ ਨਿੱਜੀ ਲਾਇਬ੍ਰੇਰੀਆਂ ਚੋਂ ਦਾਨ ਕਰੋ। ਫਿਰ ਬੜੇ ਲੋਕ ਅੱਗੇ ਆਏ ਯੂਰਪ ਦੇ ਵਿੱਚ ਖਾਸ ਕਰਕੇ, ਕਿਉਂਕਿ ਯੂਰਪ ਤੇ ਅਸਰ ਸੀ ਵਰਲਡ ਵਾਰ ਦਾ ਹਨਾ, ਦੋਨਾਂ ਦਾ ਬਹੁਤ ਜ਼ਿਆਦਾ, ਉਹ ਅੱਗੇ ਆਏ ਕਿਤਾਬਾਂ, ਫਿਰ ਕਿਤਾਬਖਾਨੇ ਵੱਡੇ ਵੱਡੇ ਬਣਾਏ ਗਏ ਉਹਨਾਂ ਲੋਕਾਂ ਵਾਸਤੇ। ਸੱਚਮੁੱਚ ਕਹਿੰਦੇ ਹੈਰਾਨੀ ਕੁੰਨ ਜਿਹੜੇ ਸੀਗੇ ਰਿਜ਼ਲਟ ਇਹਦੇ ਆਏ, ਉਹ ਜ਼ਖਮੀਆਂ ਨੂੰ ਕਿਤਾਬਾਂ ਦੇ ਨਾਲ ਜੋੜਿਆ ਗਿਆ ਸੈਨਿਕਾਂ ਨੂੰ, ਔਰ ਕਿਤਾਬਾਂ ਇੱਦਾਂ ਇੱਦਾਂ ਦੀਆਂ ਜਿਹੜੀਆਂ ਸੱਚਮੁੱਚ, ਜਿੱਦਾਂ ਕਿ ਇਹ ਕਿਤਾਬ ਮੈਂ ਤੁਹਾਨੂੰ ਖਰੀਦ ਦਿਖਾਈ ਸੀ, ਜੇ ਨਹੀਂ ਮੈਂ ਉਹਦਾ ਰਿਵਿਊ ਕੀਤਾ ਮੈਂ ਦੱਸੂੰਗਾ, ਉਹਦਾ ਨਾਮ ਆ ਪੰਜਾਬੀ ਵਿੱਚ ਨਾਮ ਦਿੱਤਾ ਗਿਆ ਉਹਨੂੰ ਅਸਲੀ ਇਨਸਾਨ ਦੀ ਕਹਾਣੀ, ਅਲੈਕਸੇਈ ਮਰਸੇਵ ਹੋਇਆ ਆ, ਸੋਵੀਅਤ ਯੂਨੀਅਨ ਦਾ ਸੀਗਾ ਉਹ ਫਾਈਟਰ, ਅਤੇ ਉਹਦਾ ਜਹਾਜ਼ ਇੱਦਾਂ ਹੀ ਜਰਮਨੀਆਂ ਨੇ ਸੁੱਟਤਾ ਸੀਗਾ ਹੈ ਨਾ ਲੜਾਈ ਸੈਕਿੰਡ ਵਰਲਡ ਵਾਰ ਵਿੱਚ ਸ਼ਾਇਦ, ਅਤੇ ਉਹ ਫਿਰ ਇੱਦਾਂ ਹੀ ਬਚਿਆ, ਉਹਦੇ ਦੋਨੇ ਪੈਰ ਕੱਟਣੇ ਪਏ ਸੀਗੇ, ਬੜੀ ਹਾਲਾਤਾਂ ਨਾਲ ਲੜਿਆ 18 ਦਿਨ ਬਰਫ਼ ਦੇ ਵਿੱਚ, ਉਹ ਰੇਂਗਦਾ ਰਿਹਾ ਇੱਦਾਂ ਹੀ ਬਚਿਆ, ਪੈਰ ਕੱਟਣੇ ਪਏ ਦੋਨੇ, ਉਸ ਤੋਂ ਬਾਅਦ ਵਿੱਚ ਫਿਰ ਜਿਹੜੀ ਅਸਲੀ ਗੱਲ ਆ, ਫਿਰ ਉਹਨੇ ਉਡਾਨ ਭਰੀ ਦੁਬਾਰਾ, ਬਹੁਤ ਔਖਾ ਕੰਮ ਸੀ ਜੀ, ਨਾਮੁਮਕਿਨ ਸੀਗਾ ਤਕਰੀਬਨ, ਫਿਰ ਉਹ ਪਲੇਨ 'ਤੇ ਵਾਪਸੀ ਕੀਤੀ, ਉਹਨੇ ਫਿਰ ਜੈੱਟ ਲੜਾਇਆ, ਉਹਨੇ ਲੜਾਕੂ ਜਹਾਜ਼ ਫਿਰ ਲੜਾਈ ਲੜਦਾ ਰਿਹਾ ਦੋਨੇ ਪੈਰ ਗਵਾ ਕੇ ਨਕਲੀ ਪੈਰਾਂ ਦੇ ਨਾਲ। ਸੋ ਉਹ ਇੱਕ ਇੱਦਾਂ ਦੀ ਕਿਤਾਬ ਆ ਜਿਹਦੇ ਬਾਰੇ ਮੈਂ ਪੜ੍ਹਿਆ ਸੀ ਕਿ ਜਿਹੜਾ ਨੀਲ ਆਰਮਸਟਰਾਂਗ, ਇਹਦਾ ਨਾਮ ਬੜਾ ਔਖਾ ਹੈ, ਨੀਲ ਕਹਿੰਦੇ ਜਦੋਂ ਗਿਆ ਉੱਥੇ ਚੰਦਰਮਾ 'ਤੇ ਹੈ ਨਾ, ਕਹਿੰਦੇ ਪਹਿਲਾਂ ਜਾਣੇ ਵਾਲਾ ਵਿਅਕਤੀ ਸੀ ਨੀਲ ਆਰਮਸਟਰਾਂਗ, ਕਿਤਾਬਾਂ 'ਚ ਤਾਂ ਪੜ੍ਹਿਆ ਹੀ ਆ ਨਿਆਣਿਆਂ ਨੇ, ਉਹ ਕਹਿੰਦਾ ਕਿ ਮੈਨੂੰ ਸਭ ਤੋਂ ਜ਼ਿਆਦਾ ਪ੍ਰੇਰਨਾ ਇਸ ਕਿਤਾਬ ਤੋਂ ਮਿਲਦੀ ਸੀ, ਉਹ ਕਿਤਾਬ ਬਹੁਤ ਪੁਰਾਣੀ ਹੈ, ਕਹਿੰਦਾ ਮੈਨੂੰ ਉਸ ਕਿਤਾਬ ਤੋਂ ਸਭ ਤੋਂ ਜ਼ਿਆਦਾ ਪ੍ਰੇਰਨਾ ਮਿਲਦੀ ਸੀ ਜਿਹੜੀ ਅਸਲੀ ਇਨਸਾਨ ਦੀ ਕਹਾਣੀ ਆ, ਉਹਦਾ ਨਾਮ ਕਿਤਾਬ ਦਾ ਪੰਜਾਬੀ 'ਚ, ਬੋਰਿਸ ਪੋਲੇਵੋਈ ਰਾਈਟਰ ਆ, ਉੱਥੋਂ ਦੇ ਪੱਤਰਕਾਰ ਵੀ ਸੀਗੇ ਰਸ਼ੀਆ ਦੇ, ਉਹਨਾਂ ਨੇ ਲਿਖੀ ਹੈ ਕਿਤਾਬ, ਬੜੀ ਚਰਚਿਤ ਕਿਤਾਬ ਆ, ਉਹਦਾ ਮੈਂ ਰਿਵਿਊ ਜੇ ਨਹੀਂ ਕੀਤਾ ਮੈਨੂੰ ਹੁਣ ਚੇਤਾ ਨਹੀਂ, ਮੈਂ ਜ਼ਰੂਰ ਕਰਾਂਗਾ, ਕਿਤਾਬ ਪੜ੍ਹਿਓ ਬੜੀ ਚਰਚਿਤ ਆ। ਸੋ ਇੱਦਾਂ ਦੀਆਂ ਕਿਤਾਬਾਂ ਉੱਥੇ ਜ਼ਖਮੀਆਂ ਨੂੰ ਦਿੱਤੀਆਂ ਜਾਂਦੀਆਂ ਸੀ ਪੜ੍ਹਨ ਨੂੰ, ਉਹਨਾਂ ਨੇ ਬੜਾ ਕਹਿੰਦੇ ਇੱਕ ਹੈਰਾਨ ਹੋਏ ਸਾਰੇ ਡਾਕਟਰ ਵੀ ਜਾਂ ਲੋਕ ਜਿਹਦੇ ਨਤੀਜੇ ਆਏ ਦੇ, ਸੱਚਮੁੱਚ ਉਹਨਾਂ ਦੀ ਜ਼ਿੰਦਗੀ ਬਦਲ ਦਿੱਤੀ ਰੱਖ ਦਿੱਤੀ ਕਿਤਾਬਾਂ ਨੇ, ਉਹਨਾਂ ਨੇ ਇਹਦੇ ਵਿੱਚ ਕੁਛ ਕੋਟ ਕੀਤਾ ਕੁਛ ਬੰਦਿਆਂ ਨੂੰ ਨਾ, ਉਹਨਾਂ ਨੇ ਮੈਂਟੂ ਗੁਰੂ ਸਰੀਆ ਨੂੰ ਵੀ ਕੋਟ ਕੀਤਾ, ਇਹਨੂੰ ਉਹਦੇ ਬਾਰੇ ਵੀ ਲਿਖਿਆ, ਡਾਕੂਆਂ ਮੁੰਡਾ ਫਿਲਮ ਵੀ ਬਣੀ ਉੱਤੇ ਨਾ ਕਿਤਾਬ ਉਹਦੀ 'ਤੇ, ਉਹ ਕਿੱਦਾਂ ਕਿੱਦਾਂ ਦੇ ਹਾਲਾਤਾਂ 'ਚੋਂ ਕਿਤਾਬਾਂ ਦੀ ਮਦਦ ਦੇ ਨਾਲ ਉੱਭਰਿਆ ਨਿਕਲਿਆ, ਅਤੇ ਕਿਉਂਕਿ ਬਹੁਤ ਨਸ਼ੇ ਦੇ ਵਿੱਚ ਧੱਸ ਚੁੱਕਾ ਸੀ, ਨਸ਼ੇ ਦੀ ਦਲਦਲ ਵਿੱਚ ਜੇਲ੍ਹਾਂ ਵਗੈਰਾ 8-9 ਵਾਰੀ ਜੇਲ੍ਹ ਹੀ ਗਿਆ ਉਹ ਬੰਦਾ, ਇਸ ਹਾਲਾਤ ਤੋਂ ਫਿਰ ਉਹ ਇੱਕ ਵੱਡੇ ਐਕਸੀਡੈਂਟ ਤੋਂ ਬਾਅਦ ਜਦੋਂ ਮੰਜੇ 'ਤੇ ਪਿਆ ਸੀ, ਕੁਛ ਨਹੀਂ, ਹਨੇਰਾ ਹੀ ਦਿਸ ਰਿਹਾ ਸੀ ਚਾਰੋਂ ਪਾਸੇ, ਨਾ ਜੇਬ 'ਚ ਕੋਈ ਪੈਸਾ ਸੀ, ਕਹਿੰਦਾ ਜਦੋਂ ਮੇਰੀ ਕੋਈ ਖਬਰ ਲੈਣ ਆਉਂਦਾ ਸੀ ਪੁੱਛਦਾ ਸੀ ਕੀ ਲੈ ਕੇ ਆਵਾਂ, ਕੋਈ ਦਵਾ ਦਾਰੂ ਜਾਂ, ਉਹ ਕਹਿੰਦਾ ਸੀ ਮੈਂ ਕਹਿੰਦਾ ਸੀ ਮੇਰੇ ਇੱਕ ਕਿਤਾਬ ਲੈ ਆਉਣੀ ਬਸ, ਇੱਦਾਂ ਕਿਤਾਬਾਂ ਉਹਨੇ ਸ਼ੁਰੂ ਕੀਤੀਆਂ ਪੜ੍ਹਨੀਆਂ। ਅੱਜ ਲੱਖਾਂ ਨੌਜਵਾਨਾਂ ਲਈ ਮਿੰਟੂ ਗੁਰੂ ਸਰੀਆ ਪ੍ਰੇਰਨਾ ਸਰੋਤ ਆ, ਔਰ ਪੱਤਰਕਾਰੀ ਵਜੋਂ ਵੀ ਵਧੀਆ ਕੰਮ ਕਰ ਰਹੇ ਹਨ, ਨਸ਼ਿਆਂ ਤੋਂ ਦੂਰ ਕਰ ਰਹੇ ਨੌਜਵਾਨਾਂ ਨੂੰ। ਸੋ ਇਹ ਸਾਰਾ ਕਿਤਾਬਾਂ ਦੀ ਕਰਾਮਾਤ, ਇਹ ਕਿਤਾਬ ਜ਼ਰੂਰ ਪੜ੍ਹੋ, ਜੰਗ ਬਹਾਦਰ ਗੋਇਲ ਇਹਦੇ ਰਾਈਟਰ ਆ, ਇੱਥੇ ਉਹਨਾਂ ਦੀ ਫੋਟੋ ਵੀ ਛਪੀ ਹੋਈ ਆ, ਮੈਂ ਛੋਟੀ ਜਿਹੀ ਫੋਟੋ ਦਿਖਾ ਦਿੰਦਾ ਤੁਹਾਨੂੰ, ਫਿਰ ਵੀ ਹੈ ਨਾ ਨਜ਼ਰ ਆ ਰਹੀ ਹੋਊਗੀ ਹੈ ਨਾ। ਸੋ ਇਹਨਾਂ ਦੀਆਂ ਹੋਰ ਕਿਤਾਬਾਂ ਵੀ ਪੜ੍ਹੋ, ਜੰਗ ਬਹਾਦਰ ਗੋਇਲ, ਠੀਕ ਆ, ਇਹ ਕਿਤਾਬ ਜ਼ਰੂਰ ਪੜ੍ਹਨੀ, ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਤਾਬਾਂ ਦੇ ਨਾਲ ਹੀ ਆਪਾਂ ਨੇ ਜੋੜਨਾ ਤੁਹਾਨੂੰ, ਹੋਰ ਕੋਈ ਗੱਲ ਨਹੀਂ ਕਰਨੀ ਹੈਗੀ, ਲਿਖਤਾਂ ਵੀ ਪੜ੍ਹ ਕੇ ਸੁਣਾਊਂਗਾ, ਕਿੰਨਾ ਚਿਰ ਹੋ ਗਿਆ ਕੁਛ ਪੜ੍ਹ ਕੇ ਵੀ ਤੁਹਾਨੂੰ ਨਹੀਂ ਸੁਣਾਇਆ, ਮੈਂ ਪਾਊਂਗਾ ਜ਼ਰੂਰ, ਕੁਛ ਚੈਪਟਰ ਰਹਿੰਦੇ ਆ ਮੇਰਾ ਦਾਗਿਸਤਾਨ ਦੇ ਵੀ ਹੈ ਨਾ। ਸੋ ਜ਼ਰੂਰ ਕਿਤਾਬਾਂ ਨੂੰ ਸਿੱਧੇ ਹੋ ਜਾਓ, ਬੱਚਿਆਂ ਨੂੰ ਬਾਲ ਸਾਹਿਤ ਲਿਆ ਕੇ ਦਿਓ ਜਿਹਦੇ ਨਾਲ ਫੋਟੋਆਂ ਹੋਣ, ਨਾਲ ਕਹਾਣੀਆਂ ਛੋਟੀ ਛੋਟੀਆਂ, ਉਹਨਾਂ ਦਾ ਇੰਟਰਸਟ ਬਣੇ, ਕਿਤਾਬ ਜਿਹਦੇ ਹੱਥ 'ਚ ਪੜਾਤੀ ਉਹ ਕਮ ਸੇ ਕਮ ਕੱਲ੍ਹ ਨੂੰ ਬੋਤਲ ਨਸ਼ੇ ਦੇ ਟੀਕੇ ਨਹੀਂ ਉਹਦੇ ਹੱਥ ਵਿੱਚ ਹੋਣਗੇ, ਇਹਦੀ ਗਰੰਟੀ ਮੈਂ ਲੈਂਦਾ। ਬਹੁਤ ਧੰਨਵਾਦ, ਵੀਡੀਓ ਨੂੰ ਅੱਗੇ ਸ਼ੇਅਰ ਕਰਿਓ, ਚੈਨਲ ਦੇ ਨਾਲ ਜੁੜੇ ਰਹੋ, ਅਤੇ ਚੜ੍ਹਦੀ ਕਲਾ 'ਚ ਰਹੋ ਜੀ, ਬਹੁਤ ਬਹੁਤ ਧੰਨਵਾਦ।